ਡੀਅਰ स्टूडेंट्स मेरे यूट्यूब चैनल ਤੇ ਤੁਹਾਡਾ स्वागत है। ਅੱਜ ਦੇ ਲੈਕਚਰ ਵਿੱਚ ਅਸੀਂ ਬਾਇਨੋਮੀਅਲ ਥਿਓਰਮ ਦੀ ਇੰਟਰੋਡਕਸ਼ਨ ਕਰਾਂਗੇ। ਆਉਣ ਵਾਲੇ 3 ਜਾਂ 4 ਲੈਕਚਰ ਦੇ ਵਿੱਚ ਅਸੀਂ ਪੂਰੇ ਟੌਪਿਕ ਨੂੰ ਖਤਮ ਕਰਾਂਗੇ। ਸੋ ਸ਼ੁਰੂ ਕਰਦੇ ਹਾਂ। ਸੋ ਬਾਇਨੋਮੀਅਲ ਥਿਓਰਮ ਦਾ ਸਾਡਾ ਲੈਕਚਰ 1 ਹੈ। ਬੇਟਾ ਧਿਆਨ ਦਿਓ, ਲੋਅਰ ਕਲਾਸਿਸ ਦੇ ਵਿੱਚ ਤੁਹਾਨੂੰ a+b ਸਕੁਏਅਰ ਦਾ ਫਾਰਮੂਲਾ ਪਤਾ, a+b³ ਦਾ ਪਤਾ ਹੈ, ਪਰ ਵੱਧ ਤੋਂ ਵੱਧ ਤੁਹਾਨੂੰ a+b ਦਾ ਤੁਸੀਂ ਰਟਾ ਰੁਟਾ ਮਾਰ ਲਿਆ ਹੋਣਾ ਜਾਂ ਉਹਨੂੰ ਐਕਸਪੈਂਡ ਕਰ ਲਓਗੇ, ਉਹਨੂੰ ਖੋਲ੍ਹ ਕੇ ਦੇਖ ਲਓਗੇ। ਪਰ ਜੇ ਮੈਂ ਤੁਹਾਨੂੰ ਹਾਇਰ ਐਕਸਪੋਨੈਂਟ ਜਾਂ ਹਾਇਰ ਪਾਵਰ ਪੁੱਛਾਂ ਵੀ ਬੇਟਾ ਇੱਦਾਂ ਕਰੋ, ਮੈਨੂੰ a+b⁴ ਦੱਸੋ, ਤਾਂ ਕੀ ਤੁਸੀਂ ਮੈਨੂੰ ਇਮੀਡੀਏਟਲੀ ਸੋਲਵ ਕਰਕੇ ਦੇ ਦੋਗੇ? ਤੁਸੀਂ ਨਹੀਂ ਦੇ ਪਾਓਗੇ, ਹੈ ਨਾ। ਈਵਨ ਇਮੀਡੀਏਟਲੀ ਵੀ ਨਾ ਕਹੋ ਤਾਂ ਘੱਟੋ ਘੱਟ ਤੁਹਾਨੂੰ ਉਹਦਾ ਵਿਧੀ ਵੀ ਨਹੀਂ ਪਤਾ ਵੀ ਇਹਨੂੰ ਕਰਨਾ ਕਿਵੇਂ ਹੈ, ਮੈਥਡ ਨਹੀਂ ਪਤਾ, ਪ੍ਰੋਸੀਜਰ ਨਹੀਂ ਪਤਾ। ਸੋ ਇਸੇ ਜਦੋਂ ਹਾਇਰ ਐਕਸਪੋਨੈਂਟ ਆ ਜਾਂਦਾ ਤਾਂ ਇਸ ਪ੍ਰੋਬਲਮ ਦਾ ਹੱਲ ਸਾਡੇ ਕੋਲ ਬਾਇਨੋਮੀਅਲ ਥਿਓਰਮ ਦੇ ਥਰੂ ਸਾਨੂੰ ਮਿਲਦਾ। ਸੋ ਸਭ ਤੋਂ ਪਹਿਲਾਂ ਤਾਂ ਬਾਇਨੋਮੀਅਲ ਐਕਸਪ੍ਰੈਸ਼ਨ, ਬਾਈ ਦਾ ਮਤਲਬ 2 ਹੁੰਦਾ। ਐਕਸਪ੍ਰੈਸ਼ਨ ਐਨ ਐਕਸਪ੍ਰੈਸ਼ਨ ਕੰਸਿਸਟਿੰਗ ਆਫ 2 ਟਰਮਸ ਇਜ਼ ਨੋਨ ਐਜ਼ ਬਾਇਨੋਮੀਅਲ ਐਕਸਪ੍ਰੈਸ਼ਨ। ਸੋ ਫਾਰ ਐਗਜ਼ਾਮਪਲ x+a, ਇਹਦੇ ਵਿੱਚ 2 ਆ, ਬਲੂ ਕਲਰ ਦੇ ਵਿੱਚ ਲਿਖਿਆ ਹੋਇਆ ਬਾਇਨੋਮੀਅਲ ਐਕਸਪ੍ਰੈਸ਼ਨ ਹੈ। ਹੁਣ ਅਸੀਂ ਇਹਦੀਆਂ ਇੱਕ ਪਾਵਰ 1 ਲਈ, ਉਸ ਤੋਂ ਬਾਅਦ ਇਹਦੀ ਪਾਵਰ 2 ਲਵਾਂਗੇ, ਫਿਰ 3 ਲਵਾਂਗੇ, ਫਿਰ 4 ਲਵਾਂਗੇ। ਤਾਂ ਤੁਸੀਂ ਨੋਟ ਕਰੋ, ਮੈਂ 4 ਪਾਵਰ ਲਈਆਂ 1 2 3 4 ਤੱਕ। ਸੋ ਪਹਿਲਾਂ 1 ਲਈ ਤਾਂ x ਦੂਸਰੇ ਪਾਸੇ ਮਤਲਬ ਰਾਈਟ ਹੈਂਡ ਸਾਈਡ 'ਤੇ 2 ਟਰਮ ਸੀਗੀਆਂ, ਤਾਂ x ਅਤੇ a, ਅਤੇ x ਦਾ ਕੋਫੀਸ਼ੀਐਂਟ 1 ਸੀ ਤਾਂ a ਦਾ ਕੋਫੀਸ਼ੀਐਂਟ ਵੀ 1 ਸੀ। ਤਾਂ ਇਹਨੂੰ ਕੀ ਬੋਲਦੇ ਆ? ਬਾਇਨੋਮੀਅਲ ਐਕਸਪੈਂਸ਼ਨ, ਐਕਸਪੈਂਡ ਹੋ ਗਿਆ ਇਹ। ਤਾਂ ਦੂਸਰੀ ਸਾਈਡ ਦੇ ਉੱਤੇ ਜਦੋਂ ਦੂਸਰਾ ਐਕਸਪ੍ਰੈਸ਼ਨ ਲੈਂਦੇ x+a², x² ਦਾ ਕੋਫੀਸ਼ੀਐਂਟ 1 ਹੈ, xa ਦਾ 2 ਹੈ, e² ਦਾ ਫਿਰ 1 ਹੈ। ਸੋ 1 to 1 ਬਾਇਨੋਮੀਅਲ ਕੋਫੀਸ਼ੀਐਂਟਸ ਨੇ, ਅਤੇ ਜਿਹੜਾ x² + 2x + a² ਹੈ ਇਹ ਉਹਦਾ ਬਾਇਨੋਮੀਅਲ ਐਕਸਪੈਂਸ਼ਨ ਹੈ। ਅਤੇ ਇੱਕ ਹੋਰ ਗੱਲ ਨੋਟ ਕਰਨ ਵਾਲੀ ਹੈ, ਮੰਨ ਲਓ ਚਾਰਾਂ ਦੇ ਵਿੱਚ ਇਹ ਗੱਲ ਟਰੂ ਹੈ ਵੀ ਜਿੰਨੀ ਸਾਡੀ ਲੈਫਟ ਹੈਂਡ ਸਾਈਡ 'ਤੇ x+a ਦੀ ਪਾਵਰ ਹੈ, ਅਤੇ ਰਾਈਟ ਹੈਂਡ ਸਾਈਡ 'ਤੇ ਉਸ ਤੋਂ ਇੱਕ ਵੱਧ ਟਰਮਸ ਨੇ। ਜਿਵੇਂ x+a ਦੀ ਪਾਵਰ 1 ਸੀ, ਦੂਸਰੇ ਪਾਸੇ ਟਰਮਸ ਕਿੰਨੀਆਂ ਆ ਗਈਆਂ? 2 ਆ ਗਈਆਂ। ਇੱਧਰ 2 ਸੀ, ਦੂਸਰੇ ਪਾਸੇ 3 ਆ ਗਈਆਂ। ਸੋ ਇਹ ਗੱਲ ਧਿਆਨ ਦੇਣੀ ਹੈ, ਬਹੁਤ ਇੰਪੋਰਟੈਂਟ ਗੱਲ ਹੈ ਇਹ। ਦ ਰਾਈਟ ਹੈਂਡ ਸਾਈਡ expressions in the above equations are known as binomial expansions, already ਦੱਸ ਚੁੱਕਿਆ ਤੁਹਾਨੂੰ। ਤਾਂ the coefficients in the above expansions are called binomial coefficients, ਇਹ ਵੀ ਗੱਲ true ਹੈ। So these binomial coefficients can be expressed in the form of a triangle. So this triangular form is called Pascal triangle. ਪਾਸਕਲ ਟ੍ਰਾਇੰਗਲ ਤੁਹਾਡੀ ਸਕਰੀਨ 'ਤੇ ਹੈ। ਪਾਸਕਲ ਟ੍ਰਾਇੰਗਲ ਬਾਰੇ ਤੁਹਾਨੂੰ ਮੈਂ ਦੱਸਦਾ। 17ਵੀਂ ਸਦੀ 'ਚ ਬਲਾਸੇ ਪਾਸਕਲ ਫਰੈਂਚ ਮੈਥਮੈਟੀਸ਼ੀਅਨ ਸੀ ਇੱਕ ਨੇ ਇਹਨੂੰ ਪਾਪੂਲਰ ਕੀਤਾ, ਲੋਕਾਂ ਨੂੰ ਇਹਦੇ ਬਾਰੇ ਦੱਸਿਆ, ਤਾਂ ਉਸ ਤੋਂ ਬਾਅਦ ਹੀ ਇਹਨੂੰ ਪਾਸਕਲ ਟ੍ਰਾਇੰਗਲ ਕਹਿਣ ਲੱਗੇ। ਪਰ ਓਰੀਜਨਲੀ ਇਹ ਉਸ ਤੋਂ ਕਾਫੀ ਪਹਿਲਾਂ ਤੋਂ ਸੀ। ਇੱਕ ਚਾਈਨੀਜ਼ 11ਵੀਂ ਸਦੀ ਤੱਕ ਲੋਕਾਂ ਨੂੰ ਪਤਾ ਸੀ। ਜੀਆ ਜਿਆਨ ਇੱਕ ਚਾਈਨੀਜ਼ ਮੈਥਮੈਟੀਸ਼ੀਅਨ ਆ, ਉਹ ਇਹਦੇ ਬਾਰੇ ਲਿਖਦਾ ਹੈ। ਇੱਕ ਪਾਰਸੀ ਦਾ ਬੜਾ ਜ਼ਬਰਦਸਤ ਸ਼ਾਇਰ ਹੈ, ਮੈਥਮੈਟੀਸ਼ੀਅਨ ਵੀ ਹੈ ਅਤੇ ਖਗੋਲ ਵਿਗਿਆਨੀ ਵੀ ਹੈ। ਨਾਂ ਹੈ ਉਹਦਾ ਉਮਰ ਖਿਆਮ। ਉਹਦੀ ਬੜੀ ਇੱਕ ਵਰਲਡ ਫੇਮਸ ਕਿਤਾਬ ਆ, PhD'ਆਂ ਵੀ ਹੋਈਆਂ ਲੋਕਾਂ ਦੀਆਂ ਉਹਦੇ 'ਤੇ, ਫਰੈਂਚ ਦੇ ਵਿੱਚ ਟਰਾਂਸਲੇਟ ਵੀ ਹੋਈ ਹੈ। ਕਿਤਾਬ ਦਾ ਨਾਂ ਰੁਬਈਆ। ਤਾਂ ਉਹ ਬੰਦਾ ਵੀ ਇਹਦੇ ਬਾਰੇ ਲਿਖਦਾ ਹੈ। ਈਵਨ ਕਹਿੰਦੇ ਆ ਵੀ ਈਰਾਨ ਦੇ ਟੈਕਸਟ ਦੇ ਵਿੱਚ ਇਹਨੂੰ ਲਿਖਦੇ ਹੀ ਖਿਆਮ ਟ੍ਰਾਇੰਗਲ ਹੈ, ਪਰ ਫਿਰ ਬਈ ਨਾਮ ਤਾਂ ਨਾਂ ਹੈ। ਬਲਾਸੇ ਪਾਸਕਲ ਨੇ ਇਹਨੂੰ ਪਾਪੂਲਰ ਕੀਤਾ। ਸਾਰੇ ਵੈਸਟ ਵਰਲਡ ਦੇ ਵਿੱਚ ਇਹਨੂੰ ਪਾਸਕਲ ਟ੍ਰਾਇੰਗਲ ਨਾਲ ਹੀ ਬੁਲਾਉਂਦੇ ਆ। ਅਸੀਂ ਇੰਡੀਆ 'ਚ ਬੈਠੇ ਵੀ ਇਹਨੂੰ ਪਾਸਕਲ ਟ੍ਰਾਇੰਗਲ ਹੀ ਕਹਿ ਰਹੇ ਹਾਂ। ਸੋ ਚਲੋ ਅਲਟਰਨੇਟਿਵ ਨਾਂ ਪਤਾ ਹੋਣੇ ਚਾਹੀਦੇ ਆ। ਸੋ ਉਸ ਤੋਂ ਬਾਅਦ ਇਹਦੀ ਖਾਸ ਗੱਲ ਕੀ ਹੈ ਵੀ ਇਹਦੀਆਂ ਰੋਜ਼ ਦੇਖ ਲਓ ਤੁਸੀਂ, ਫਸਟ ਰੋ, ਸੈਕਿੰਡ ਰੋ, ਥਰਡ ਰੋ, ਫੋਰਥ ਰੋ, ਫਿਫਥ ਰੋ, ਅੱਗੇ ਇੱਦਾਂ ਹੀ ਚੱਲੀ ਜਾਣਾ। ਸੋ ਹਰ ਰੋ ਦੇ ਵਿੱਚ ਜਿਹੜੀ ਸਪੋਜ਼ ਕਰੋ ਜਿਹੜੀ ਸੈਕਿੰਡ ਤੋਂ ਥਰਡ ਰੋ ਆਇਆ ਤਾਂ 1 ਤੇ 1 ਨੂੰ ਐਡ ਕਰਤਾ, ਮਿਡਲ ਵਾਲੀਆਂ ਟਰਮਸ ਨੂੰ ਐਡ ਕਰਕੇ ਅਤੇ 1 ਨੂੰ ਐਕਸਪੈਂਡ ਕਰਦੇ ਚਲੇ ਜਾਂਦੇ ਆ। ਸੋ ਪੇਪਰ 'ਚ ਕਈ ਵਾਰੀ ਕੁਐਸਚਨ ਪੁੱਟ ਕਰ ਲੈਂਦਾ ਵੀ ਇਹਦੀ ਹਰੇਕ ਰੋ ਦੇ ਵਿੱਚ ਪਹਿਲਾ ਅਤੇ ਅਖੀਰਲਾ ਐਲੀਮੈਂਟ ਕੀ ਹੈ। ਬੜੀ ਕਲੀਅਰਲੀ ਤੁਸੀਂ ਦੇਖੋਗੇ ਪਹਿਲਾ ਅਤੇ ਅਖੀਰਲਾ ਐਲੀਮੈਂਟ ਇਹਦੇ ਵਿੱਚ 1 ਹੀ ਹੈ। ਸੋ ਉਸ ਤੋਂ ਬਾਅਦ ਹੈ ਜੀ ਬਾਇਨੋਮੀਅਲ ਥਿਓਰਮ ਫਾਰ ਪੋਜ਼ੀਟਿਵ ਇੰਟੀਗਰਲ ਇੰਡੈਕਸ। ਸੋ ਥਿਓਰਮ ਤੁਹਾਡੀ ਸਕਰੀਨ 'ਤੇ ਹੈ। ਇਫ n ਇਜ਼ ਏ ਪੋਜ਼ੀਟਿਵ ਇੰਟੀਜਰ ਦੈਨ ਦਿਸ ਇਜ਼ ਦਾ ਹੋਲ ਸਟੇਟਮੈਂਟ। NC0 NC1 ਇਹ ਉਹੀ ਹੈ ਜਿਹੜੇ ਆਪਾਂ ਪਰਮੂਟੇਸ਼ਨ ਕੰਬੀਨੇਸ਼ਨ ਚੈਪਟਰ ਦੇ ਵਿੱਚ ਪੜ੍ਹਦੇ ਹਾਂ ਅਤੇ ਇਹਨਾਂ ਦੀ ਯੂਜ਼ੁਅਲ ਮੀਨਿੰਗ ਹੈ। ਸੋ ਉਸ ਤੋਂ ਬਾਅਦ ਇਹਦੀ ਗੱਲ ਹੁੰਦੀ ਹੈ, ਕਿਉਂਕਿ ਇਹ ਪੋਜ਼ੀਟਿਵ ਇੰਟੀਜਰ 'ਤੇ ਹੈ ਅਤੇ ਇਹਦੀ ਜਿਹੜੀ ਉਹਨੂੰ ਅਪਰੂਵ ਕਰਨ ਦਾ ਜਿਹੜਾ ਵੇ ਹੈ ਦੈਟ ਇਜ਼ ਫਾਈਨਾਈਟ ਪ੍ਰਿੰਸੀਪਲ ਇੰਡਕਸ਼ਨ, PMI, ਪ੍ਰਿੰਸੀਪਲ ਆਫ ਮੈਥਮੈਟੀਕਲ ਇੰਡਕਸ਼ਨ ਨਾਲ ਕਰਾਂਗੇ। ਤੁਹਾਨੂੰ ਚੰਗੀ ਤਰ੍ਹਾਂ ਪਤਾ ਜਿਹੜਾ ਉਹਦੇ ਵਿੱਚ ਅਸੀਂ 3 ਸਟੈਪ ਲੈਣੇ ਹੁੰਦੇ ਹਾਂ। ਸਟੈਪ 1 ਦੇ ਵਿੱਚ ਸਟੇਟਮੈਂਟ ਪਹਿਲਾਂ ਅਸੀਂ ਸਟੇਟਮੈਂਟ ਡਿਫਾਈਨ ਕਰ ਦਿੰਦੇ ਹਾਂ। ਸਟੈਪ 1 'ਤੇ n=1 ਲਈ, ਫਿਰ ਸੈਕਿੰਡ ਸਟੈਪ 'ਤੇ n=k ਲਈ, ਅਤੇ ਥਰਡ ਸਟੈਪ 'ਤੇ ਜਾ ਕੇ n=k+1 ਲਈ ਅਸੀਂ ਪ੍ਰੂਵ ਕਰ ਦਿੰਦੇ ਹਾਂ।
ਇੰਡਕਸ਼ਨ ਦਾ ਵੈਸੇ ਮੈਂ ਦੱਸਦਾ, ਇੰਡਕਸ਼ਨ ਨੂੰ ਪੰਜਾਬੀ ਦੇ ਵਿੱਚ ਆਗਮਨ ਕਹਿੰਦੇ ਹਨ। ਤੁਹਾਡਾ ਹੋਮਵਰਕ ਹੈ ਆਗਮਨ ਕੀ ਹੁੰਦਾ। ਇੰਡਕਸ਼ਨ ਅਤੇ ਡਿਡਕਸ਼ਨ ਦੋ ਵਿਧੀਆਂ ਨੇ। ਪੰਜਾਬੀ 'ਚ ਬੋਲਾਂਗੇ ਤਾਂ ਆਗਮਨ ਅਤੇ ਨਿਗਮਨ, ਹਿੰਦੀ 'ਚ ਵੀ ਆਗਮਨ ਅਤੇ ਨਿਗਮਨ, ਈਵਨ ਆਈ ਥਿੰਕ ਸੰਸਕ੍ਰਿਤ ਵਿੱਚ ਵੀ ਆਗਮਨ ਅਤੇ ਨਿਗਮਨ, ਭਾਸ਼ਾ ਇੱਕ ਦੂਜੇ ਵਿੱਚੋਂ ਸ਼ਬਦ ਲੈ ਲੈਂਦੀ ਹੈ। ਚਲੋ ਉਸ ਤੋਂ ਬਾਅਦ ਹੁਣ ਅਸੀਂ SNB ਦਾ ਸਟੇਟਮੈਂਟ ਅਤੇ ਉਹਦਾ ਸਟੇਟਮੈਂਟ ਲਿਖ ਲਈ ਹੈ। ਤਾਂ ਸਟੈਪ 1 ਅਸੀਂ ਕਰਾਂਗੇ n = 1, n = 1 ਲੈਫਟ ਹੈਂਡ ਸਾਈਡ 'ਤੇ 1 ਫਿਲ ਕਰ ਦਿਓ, ਰਾਈਟ ਹੈਂਡ ਸਾਈਡ 'ਤੇ 1 ਫਿਲ ਕਰ ਦਿਓ। ਲੈਫਟ ਹੈਂਡ ਸਾਈਡ ਕੀ ਬਣਿਆ, 1 ਫਿਲ ਕੀਤਾ, ਅਫਕੋਰਸ x + a ਬਣ ਗਿਆ। ਨਾਓ ਗੋ ਟੂ ਦਾ ਰਾਈਟ ਹੈਂਡ ਸਾਈਡ, ਰਾਈਟ ਹੈਂਡ ਸਾਈਡ 'ਤੇ 1 ਕੀਤਾ ਤਾਂ 1c0 x1 1c1 ਹੈ, 1 ਮੀਨਸ 1a, ਸੋ 1c0 1 1 ਹੀ ਹੁੰਦਾ, ਸੋ ਅਲਟੀਮੇਟਲੀ x + a ਬਣ ਗਿਆ। ਸੋ ਬੋਥ ਸਾਈਡਸ ਆਰ ਇਕੁਅਲ, ਸੋ ਰਿਜ਼ਲਟ ਇਜ਼ 2 ਫਾਰ n = 1। ਨਾਓ assume that sk is true. What I mean, let's suppose the result is 2 for n = k, then we will prove the result will be also true for n = k + 1। ਸੋ ਆ k ਲਈ ਲੈ ਲਿਆ ਸੀਗਾ, ਤਾਂ ਹੁਣ ਕਰਤੀ ਕਾਰਵਾਈ ਸ਼ੁਰੂ ਹੋਈ k + 1 ਲਈ। ਤਾਂ k + 1 ਜਦੋਂ ਪਾਵਰ ਸੀ ਉਹਨੂੰ ਬਾਈਫਰਕੇਟ ਕਰ ਲਿਆ, x + a ਫੈਕਟਰ ਅੱਡ ਕੱਢ ਲਿਆ, x + a⁻k ਅੱਡ ਕੱਢ ਲਿਆ। ਤਾਂ ਹੁਣ ਜਦੋਂ ਇਹਨੂੰ ਅੱਗੇ ਚੱਲਣਾ ਤਾਂ x + ਇੱਦਾਂ ਹੀ ਰਹਿ ਗਿਆ। ਸੈਕਿੰਡ ਸਟੈਪ ਤੋਂ x + a⁻k ਦੀ ਵੈਲਿਊ ਅਸੀਂ ਚੱਕ ਲਿਆਂਦੀ ਹੈ, ਹੈ ਨਾ। ਹੁਣ ਅਸੀਂ ਇਹਨੂੰ ਖੋਲਾਂਗੇ ਕਿਵੇਂ। ਸੋ ਫਸਟਲੀ ਮਲਟੀਪਲਾਈ ਦਿਸ ਵਿਦ x, ਸਾਰੇ ਫੈਕਟਰ ਨੂੰ ਅਸੀਂ x ਨਾਲ ਮਲਟੀਪਲਾਈ ਕਰਾਂਗੇ। ਤਾਂ ਜੋ ਤੁਹਾਡੇ ਕੋਲ ਇਹ ਬਣ ਗਿਆ, ਤੁਹਾਡੀ ਸਕਰੀਨ ਦੇ ਉੱਤੇ ਐਕਸਪੈਂਡ ਹੋ ਚੁੱਕਿਆ। ਹੁਣ ਅਸੀਂ ਕੀ ਕਰਾਂਗੇ, ਹੁਣ ਅਸੀਂ ਇਹ ਸਾਰੇ ਫੈਕਟਰ ਨੂੰ ਅਗੇਨ ਮਲਟੀਪਲਾਈ ਵਿਦ ਦਿਸ ਫੈਕਟਰ a। ਸੋ ਜਦੋਂ ਇਹ ਕੀਤਾ ਤਾਂ ਸਾਡੇ ਕੋਲ ਇਹ ਡਬਲ ਹੋ ਗਈਆਂ ਟਰਮਸ। ਹੁਣ ਤੁਸੀਂ ਥੋੜ੍ਹਾ ਜਿਹਾ ਦਿਮਾਗ ਲਗਾਓ, ਜੇ ਤੁਸੀਂ ਨੋਟ ਕਰੋਗੇ ਤਾਂ ਅਸੀਂ ਕੁਝ ਕਾਮਨ ਕੱਢ ਕੇ ਨਾ ਪੇਅਰਿੰਗ ਅਪ ਕਰਾਂਗੇ ਇਹਨਾਂ ਦੇ ਟਰਮਸ ਦੀ। ਸੋ ਕਿੱਦਾਂ ਕਰਾਂਗੇ, ਸੋ ਪਹਿਲੀ ਤਾਂ ਇੱਦਾਂ ਹੀ ਲਿਖੀ ਗਈ। ਸੋ ਸੈਕਿੰਡ ਦੇਖੋ ਕਿੱਦਾਂ ਹੋ ਗਈ, ਤੁਹਾਡੇ ਬਾਕਸ ਦੇ ਵਿੱਚ ਬਣਦਾ ਤੇ ਟੇਕ x⁻k ਐਜ਼ ਕਾਮਨ। ਚਲੋ ਵੀ ਲੈ ਲਈ ਕਾਮਨ। ਇਸੇ ਤਰ੍ਹਾਂ ਸੈਕਿੰਡ 'ਤੇ ਜਾਓ। ਸੋ ਕਰਦੇ ਸਾਰੀਆਂ ਟਰਮਸ ਆ ਜਿਹੜੀਆਂ ਪੇਅਰ ਅਪ ਕਰ ਦਾਂਗੇ, ਤਾਂ ਇੱਦਾਂ ਸਾਡੇ ਕੋਲ ਬਣ ਜੂਗਾ। ਹੁਣ ਜਦੋਂ ਤੁਹਾਡੇ ਕੋਲ ਪੇਅਰ ਅਪ ਬਣ ਗਈਆਂ ਤਾਂ ਪਰਮੂਟੇਸ਼ਨ ਕੰਬੀਨੇਸ਼ਨ ਵਾਲੇ ਚੈਪਟਰ 'ਚ ਇੱਕ ਰਿਜ਼ਲਟ ਕੀਤਾ ਸੀਗਾ ਬੜਾ ਸੋਹਣਾ, ਕਿਹੜਾ, ਦਿਸ ਵਨ, ਹੈ ਨਾ। ਜੇ ਤੁਹਾਨੂੰ ਯਾਦ ਹੋਵੇ ਤਾਂ ਇਹ ਰਿਜ਼ਲਟ ਇੰਪਲੀਮੈਂਟ ਕਰ ਦਿਓ ਬੇਟਾ। ਜਦੋਂ ਇਹ ਕਰਤਾ ਤਾਂ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਵੀ k + 1 ਬਣ ਚੁੱਕਿਆ ਹੈ। ਸਾਡੀ ਥਿਓਰਮ ਜਿਹੜੀ ਉਹ ਪ੍ਰੂਵ ਹੋ ਚੁੱਕੀ ਹੈ, ਕਿਉਂਕਿ ਸਾਡਾ ਰਿਜ਼ਲਟ n = k + 1 ਲਈ ਉਹ ਟਰੂ ਹੋ ਗਿਆ। ਸੋ ਬਾਈ ਦਾ ਪ੍ਰਿੰਸੀਪਲ ਆਫ ਫਾਈਨਾਈਟ ਮੈਥਮੈਟੀਕਲ ਇੰਡਕਸ਼ਨ PMI, ਰਿਜ਼ਲਟ ਇਜ਼ ਟਰੂ ਫਾਰ ਐਵਰੀ ਨੈਚੁਰਲ ਨੰਬਰ। ਸੋ ਤੁਸੀਂ ਇੱਦਾਂ ਹੀ x ਅਤੇ a ਨੂੰ ਜੇ ਰੋਲ ਫਲਿੱਪ ਕਰ ਦੋਗੇ ਤਾਂ ਤੁਹਾਡੇ ਕੋਲ ਇਹ ਬਣ ਜੂਗਾ, ਇੱਕੋ ਹੀ ਗੱਲ ਹੈ। ਸੋ ਸਮ ਆਫ ਟਰਮਸ ਫਰੋਮ ਉਹੀ 0 to n ਹੀ ਰਹਿਣਾ। ਸੋ ਇੱਥੇ ਸਿਗਮੇ ਦੇ ਮਤਲਬ ਮੈਂ ਇੱਕ ਲਾਈਨ ਲਿਖੀ ਹੈ ਵੀ ਡੋਂਟ ਵਰੀ ਟੂ ਮੱਚ ਅਬਾਊਟ ਰਾਈਟਿੰਗ ਇਨ ਸਿਗਮਾ ਨੋਟੇਸ਼ਨ, ਜਸਟ ਹੈਵ ਅ ਗੁੱਡ ਆਈਡੀਆ ਆਫ ਦ ਜਨਰਲ ਟਰਮ। ਅਸੀਂ ਉਸ ਤੋਂ ਬਾਅਦ ਜਨਰਲ ਟਰਮ ਵੀ ਡਿਫਾਈਨ ਕਰਾਂਗੇ, ਤਾਂ ਉਹਦੇ ਨਾਲ ਥੋੜ੍ਹਾ ਈਜ਼ੀ ਹੋ ਜਾਂਦਾ। ਇੱਕ ਯਾਦ ਰੱਖੋ ਨਾ ਵੀ NCR ਫਾਰਮੂਲਾ ਫॉर ਪਾਸਕਲ ਟ੍ਰਾਇੰਗਲਸ, ਕਈ ਵਾਰੀ ਪੁੱਛ ਲੈਂਦਾ ਵੀ ਸੈਕੰਡ ਰੋ ਲਈ ਈਜ਼ੀ NCR ਫਾਰਮੂਲਾ ਕੀ ਹੈ। ਤਾਂ ਫਾਰਮੂਲੇ ਲਿਖੇ ਹੋਏ ਵੀ ਫਸਟ ਲਈ C0C, ਸੈਕੰਡ ਰੋ CD 1C1 1C। ਤਾਂ ਆਹ ਜਿੰਨੇ ਵੀ ਤੁਹਾਡੇ ਕੋਲ ਪਾਸਕਲ ਟ੍ਰਾਇੰਗਲ ਦੇ ਵਿੱਚ ਉਹਦੀਆਂ ਰੋਜ਼ ਬਣਦੀਆਂ ਸੀ, ਉਹਦੇ ਅਕੋਰਡਿੰਗਲੀ ਜਿਹੜੇ ਉਹਨਾਂ ਦੇ ਇਨ ਟਰਮਸ ਆਫ C ਜਿਹੜੇ ਫਾਰਮੂਲੇ ਇੱਕ ਸਿਮਟਰੀ ਫਾਲੋ ਕਰਦੇ ਆ। ਧਿਆਨ ਨਾਲ ਦੇਖ ਲਓ, ਅਗਰ 8 ਆ ਤਾਂ ਸਭ ਦੇ ਉੱਪਰ 8 ਆ, ਨੀਚੇ 0 ਤੋਂ ਸ਼ੁਰੂ ਹੋ ਕੇ 8 ਤੱਕ ਚਲੇ ਗਏ। ਸੋ ਇਹ ਤੁਹਾਡੇ ਕੋਲ ਇੱਕ ਜਨਰਲ ਵਿਊ ਬਣ ਗਿਆ। ਸੋ ਕਿਉਂਕਿ ਅਸੀਂ ਬਾਇਨੋਮੀਅਲ ਥਿਓਰਮ ਦੇ ਵਿੱਚ ਜਦੋਂ ਬਾਇਨੋਮੀਅਲ ਕੋਐਫੀਸ਼ੀਐਂਟ ਕਰਨੇ ਆ ਤਾਂ ਸਾਰੇ C ਦੇ ਫਾਰਮੂਲੇ ਲਾਉਣੇ ਆ। ਸੋ ਥੋੜ੍ਹਾ ਜਿਹਾ ਫੈਮੀਲੀਅਰ ਹੋ ਜਾਓ, ਜਿਵੇਂ 5C3 ਕੱਢਣਾ ਕਿਵੇਂ ਕੱਢਣਾ, ਇੱਦਾਂ ਕੱਢ ਲਓ ਅਗਰ ਤੁਹਾਨੂੰ ਯਾਦ ਆ। ਅਤੇ ਜਾਂ ਫਿਰ ਡਾਇਰੈਕਟ ਫਾਰਮੂਲਾ ਜਿਹੜਾ ਸੀਗਾ ਤੁਹਾਡੇ ਕੋਲ ਉਹ ਲਾ ਦਿਓ, ਵੈਲਿਊ ਉਹਨਾਂ ਦੀ ਕੀ ਆਉਣੀ ਆ, ਸੇਮ ਹੀ ਆਉਣੀ ਹੈ। ਸੋ ਹੁਣ ਅਸੀਂ ਕੀ ਕਰਾਂਗੇ, ਹੁਣ ਅਸੀਂ ਇਹਨੂੰ ਐਕਸਪੈਂਡ ਕਰਕੇ ਦੇਖਦੇ ਹਾਂ, ਫਿਰ ਕੁਝ ਜਨਰਲ ਓਬਜ਼ਰਵੇਸ਼ਨ ਦੇਵਾਂਗੇ। ਸਪੋਜ਼ ਕਰੋ ਵੀ a + (5) ਹੈ, ਇਹਨੂੰ ਕਿਵੇਂ x ਵਾਲਾ ਰੋਲ a ਦਾ ਕਰੂਗਾ ਅਤੇ a ਵਾਲਾ ਰੋਲ 3 ਅਤੇ n ਦੀ ਵੈਲਿਊ 5 ਹੈ ਨਾ। ਸੋ ਕੀ ਕਰੋ, ਜਸਟ ਪੁੱਟ ਅਪ ਦ ਵੈਲਿਊਜ਼, ਫਿਲ ਕਰੋ, ਇਹਨੂੰ ਖੋਲ ਦਿਓ, ਸਾਰੇ ਇਹਦੀਆਂ ਵੈਲਿਊਜ਼ ਲਿਖ ਲਓ, ਦੈਨ ਯੂ ਵਿਲ ਗੈਟ ਯੂਰ ਡਿਜ਼ਾਇਰਡ ਆਨਸਰ। ਸਿੰਪਲ ਕੈਲਕੂਲੇਸ਼ਨਸ 10ਵੀਂ ਵਾਂਗ ਹੀ ਹੈ। ਹੁਣ ਤੋਂ ਬਾਅਦ ਅਸੀਂ ਕੀ ਨੋਟ ਕੀਤਾ, 2-3 ਗੱਲਾਂ ਨੋਟ ਕਰਨ ਵਾਲੀਆਂ ਸੀ। ਸੋ ਫਸਟ ਜਿਹੜੀ ਗੱਲ ਅਸੀਂ ਨੋਟ ਕੀਤੀ, ਦਾ ਮੈਂ ਸ਼ੁਰੂ ਤੋਂ ਹੀ ਬੋਲ ਰਿਹਾ, ਦ ਐਕਸਪੈਂਸ਼ਨ ਆਫ x + a⁻n ਕੰਟੇਨਸ n + 1 ਆਈਟਮਸ। ਇਹ ਗੱਲ ਬੜੀ ਸ਼ਿਓਰ ਹੈ, ਇਹ ਯਾਦ ਰੱਖਣੀ ਹੈ। ਉਸ ਤੋਂ ਬਾਅਦ ਇਨ ਦ ਐਕਸਪੈਂਸ਼ਨ ਆਫ ਦ ਸਮ ਆਫ 2 ਪਾਵਰਸ ਆਫ x ਐਂਡ a ਇਨ ਈਚ ਟਰਮ ਇਜ਼ ਇਕੁਅਲ ਟੂ n। ਤੁਸੀਂ ਦੇਖਿਓ x ਦੀਆਂ ਪਾਵਰਸ, ਇੱਕ ਦੀਆਂ ਪਾਵਰਸ ਵੱਧ ਰਹੀਆਂ ਹੁੰਦੀਆਂ, ਇੱਕ ਦੀਆਂ ਪਾਵਰ ਘਟ ਰਹੀਆਂ ਹੁੰਦੀਆਂ। ਤਾਂ ਇਸ ਗੱਲ ਦਾ ਧਿਆਨ ਰੱਖਣਾ ਵੀ ਉਹਨਾਂ ਦਾ ਸਮ ਉੱਪਰ ਕੀ ਰਹਿਣਾ ਚਾਹੀਦਾ, ਸੇਮ ਰਹਿਣਾ ਚਾਹੀਦਾ। ਤਾਂ ਉਸ ਤੋਂ ਬਾਅਦ ਜਿਹੜੇ ਸਾਡੇ ਬਾਇਨੋਮੀਅਲ ਕੋਐਫੀਸ਼ੀਐਂਟ ਸੀਗੇ NC0 NC1, ਇਹਨਾਂ ਨੂੰ ਅਸੀਂ ਇਹਨਾਂ ਲਈ ਇੱਕ ਸ਼ਾਰਟ ਨੋਟੇਸ਼ਨ ਕੀਤੀ ਹੈ। ਅਸੀਂ n ਨੂੰ
ਜਿਹੜਾ ਉਹ ਸੁਪਰਸਕ੍ਰਿਪਟ ਐਨ ਕੀਤਾ ਹੋਇਆ ਉਹਨਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ ਅਤੇ ਜਿਹੜੇ ਨੀਚੇ ਸਬਸਕ੍ਰਿਪਟ ਲਿਖੇ ਹੋਏ ਆ ਇਹੀ ਰਹਿ ਜਾਂਦੇ ਆ। ਸੋ ਹੁਣ ਅਸੀਂ ਜਨਰਲ ਟਰਮ ਡਿਫਾਈਨ ਕਰਨ ਲੱਗੇ ਹਾਂ। ਜਨਰਲ ਟਰਮ ਨੂੰ ਡਿਨੋਟ ਕਰਦੇ ਹਾਂ ਅਸੀਂ TR+1 ਨਾਲ। ਸੋ ਹੁੰਦੀ ਕਿਹਦੇ ਇਕੁਅਲ ਹੈ? ਦਿਸ ਵਨ NCR। ਇਹਨੂੰ ਯਾਦ ਰੱਖਣਾ। ਤੋ ਸਮੇਸ਼ਨ ਫਾਰਮ 'ਚ ਇੱਦਾਂ ਲਿਖ ਦਾਂਗੇ ਤਾਂ ਉਹ ਤੁਹਾਡੀ TR+1 ਹੋ ਗਈ। X - A ਹੋਵੇ ਤਾਂ A ਨੂੰ ਰਿਪਲੇਸ ਕਰ ਦਿਓ ਮਾਈਨਸ ਨਾਲ। ਸੋ ਤੁਹਾਡਾ ਪਰਪਸ ਸੋਲਵ ਹੋ ਜਾਣਾ। ਹੁਣ ਤੁਸੀਂ ਇਹਨੂੰ ਫਿਰ ਰੋਲ ਕਰ ਲਓ ਵੀ X ਨੂੰ A ਨੂੰ 1 ਕਹਿ ਦਿਓ, X ਨੂੰ X ਰਹਿਣ ਦਿਓ ਤਾਂ ਫਲਿੱਪ ਕਰ ਦਿਓ ਤਾਂ ਤੁਹਾਡੇ ਕੋਲ ਜਸਟ ਕੀ ਹੈ, ਕੁਝ ਨਹੀਂ ਹੈਗਾ, ਇੱਕ ਰੀਅਰੇਂਜਮੈਂਟ ਹੀ ਹੈਗੀ ਹੈ ਟਰਮਸ ਦੀ। ਸੋ ਇਹ ਵੀ ਇੰਪੋਰਟੈਂਟ ਹੈ, ਯਾਦ ਰੱਖ ਲਿਓ ਜੀ। ਤਾਂ ਨੰਬਰ ਆਫ ਟਰਮਸ ਇਨ ਐਕਸਪੈਂਸ਼ਨ, ਹੁਣ ਟ੍ਰਾਈਨੋਮੀਅਲ ਐਕਸਪੈਂਸ਼ਨ ਹੈ ਇਹ A+B+C⁻n। ਇਹ ਪੇਪਰ 'ਚ ਕਈ ਕੁਐਸਚਨ ਪੁੱਛਿਆ ਉਹਨਾਂ ਨੇ, ਆ ਪੁੱਠਾ ਸਿੱਧਾ ਜਿਹਾ ਕਰਕੇ ਦੇ ਦਿੰਦਾ, ਪੁੱਛ ਲੈਂਦਾ ਦੱਸੋ ਜੀ ਨੰਬਰ ਆਫ ਟਰਮਸ ਕਿੰਨੀਆਂ ਇਹਦੇ ਐਕਸਪੈਂਸ਼ਨ ਦੇ ਵਿੱਚ, ਤਾਂ n ਦੇਖੋ n+2/c² ਕਰ ਦੇਣਾ। ਹੁਣ 2-3 ਆਪਾਂ ਕੁਐਸਚਨਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਫਸਟ ਦ ਨੰਬਰ ਆਫ ਟਰਮਸ ਇਨ ਐਕਸਪੈਂਸ਼ਨ ਆਫ X+A, ਹੁਣੇ ਹੀ ਦੱਸ ਦਿੰਦੇ ਹਾਂ ਕਿੰਨੀਆਂ ਸੀਗੀਆਂ, ਵਾਰ ਕਰ ਲਿਆ n+1। ਸੋ ਸਾਡਾ ਆਪਸ਼ਨ ਕਿਹੜੀ ਸਹੀ ਹੋ ਗਈ? ਫਿਰ 2 ਹੋ ਗਈ, ਹੈ ਨਾ ਜੀ। ਸੋ ਕਮ ਟੂ ਦ ਨੈਕਸਟ ਕੁਐਸਚਨ। ਦ ਜਨਰਲ ਟਰਮ ਇਨ ਐਕਸਪੈਂਸ਼ਨ ਹੋਵੇ ਕੀ ਹੁੰਦੀ ਆ? ਫਰੇਮ ਕੀਤੀ ਸੀ ਡਿਫਾਈਨ, ਕਿੰਨੀ ਵਾਰੀ ਪੇਪਰ 'ਚ ਪੁੱਛਿਆ। ਇਹ ਹੈਗੀ ਹੈ ਪਹਿਲੀ, ਨਹੀਂ ਹੈਗੀ, ਕਿਉਂ ਨਹੀਂ ਹੈਗੀ? n+r ਹੈ, ਇਹ ਉੱਥੇ ਮਾਈਨਸ ਵਾਲਾ ਹੁੰਦਾ। ਸੈਕਿੰਡ ਨਹੀਂ ਹੈਗੀ, ਕਿਉਂ? A ਦੀ ਪਾਵਰ r ਹੋਣੀ ਚਾਹੀਦੀ ਹੈ। ਯੈਸ, ਥਰਡ ਦੇ ਵਿੱਚ ਸਾਰਾ ਕੁਝ ਪੂਰਾ ਹੋ ਗਿਆ, ਜਾ ਕੇ ਥਰਡ ਹੀ ਆਨਸਰ ਹੋਊਗਾ, ਚੌਥਾ ਨਹੀਂ ਹੈਗਾ। ਆਫਕੋਰਸ ਥਰਡ ਹੀ ਹੋਣਾ ਸੀਗਾ। ਸੋ ਨੈਕਸਟ ਕੁਐਸਚਨ, ਦ ਨੰਬਰ ਆਫ ਟਰਮਸ ਇਨ ਐਕਸਪੈਂਸ਼ਨ ਆਫ A+B+C⁻n ਕਿੰਨਾ ਹੁੰਦਾ? n+d/c²। ਹਾਂ ਆਨਸਰ ਆ ਗਿਆ। ਪਰ ਰੁਕੋ, ਜਿੰਨਾ ਚਿਰ ਸਾਰੀਆਂ ਆਪਸ਼ਨ MCQ ਦਾ ਇੱਕ ਫੰਡਾ ਯਾਦ ਰੱਖਿਓ, ਸਾਰੀਆਂ ਆਪਸ਼ਨਸ ਦੇਖੇ ਬਿਨਾਂ ਡਿਸਾਈਡ ਨਹੀਂ ਕਰਨਾ ਆਨਸਰ ਕਿਹੜਾ, ਕਿਉਂਕਿ ਜਾਣ ਬੁੱਝ ਕੇ ਕਈ ਵਾਰੀ ਆਪਸ਼ਨ 'ਚ ਘੁਮਾ ਦਿੰਦਾ ਹੈ। ਹੁਣ ਤੁਸੀਂ ਦੇਖੋ ਵੀ ਆਪਸ਼ਨ 1 ਅਤੇ 2 ਮੈਥਮੈਟੀਕਲੀ ਇਕੁਅਲੈਂਟ ਨੇ, ਕਿਉਂਕਿ ਜਦੋਂ n+2c² ਨੂੰ ਜਦੋਂ ਤੁਸੀਂ ਇਹਨੂੰ ਖੋਲੋਗੇ ਤਾਂ ਇਹਨੇ ਆਹੀ ਬਣ ਜਾਣਾ ਜਿਹੜੀ ਆਪਸ਼ਨ 2 ਆ। ਸੋ ਬੋਥ ਆਰ ਦਾ ਆਨਸਰ, ਬੋਥ 1 and 2। ਸੋ ਆਨਸਰ 1 ਦੀ ਬਜਾਏ ਕੀ ਹੋ ਗਿਆ? 3 ਹੋ ਗਿਆ, ਕਿਉਂਕਿ ਦੋਨੇ ਹੀ ਟਰੂ ਨੇ। ਸੋ ਬੇਟਾ ਇਹ ਸੀਗੀ ਸਾਡੀ ਇੰਟਰੋਡਕਸ਼ਨ ਬਾਇਨੋਮੀਅਲ ਥਿਊਰਮ ਦੀ। ਇਹਦੇ ਨਾਲ ਰਿਲੇਟਡ ਕੰਸੈਪਟ ਅਤੇ ਕੁਝ ਹੋਰ ਕੁਐਸਚਨਸ ਲੈ ਕੇ ਆਪਾਂ ਤੁਹਾਡੇ ਨੈਕਸਟ ਲੈਕਚਰ ਦੇ ਵਿੱਚ ਮਿਲਾਂਗੇ, ਅਗਲੇ ਲੈਕਚਰ ਦੇ ਵਿੱਚ ਮਿਲਦੇ ਹਾਂ। ਤਦ ਤੱਕ ਤੁਸੀਂ ਇਹਨੂੰ ਰਿਵਾਈਜ਼ ਕਰ ਲਿਓ। ਥੈਂਕ ਯੂ ਬੇਟਾ, ਥੈਂਕਸ ਫॉर ਵਾਚਿੰਗ।